ਅਸਲਾਮ ਅਲੈਕਮ ਜੀ ਮਲਕ ਸ਼ਾਹ ਅੱਜ ਦੇ ਬਲੌਗ ਹਾਜ਼ਰ ਹੋ ਗਿਆ ਜੀ ਹੱਸਦੇ ਰਹੋ ਵਸਦੇ ਰਹੋ ਖੁਸ਼ ਰਹੋ ਤੇ ਆਬਾਦ ਰਹੋ ਅੱਜ ਦਾ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਅੱਜ ਸੰਡੇ ਆ ਅੱਜ ਫਿਰ ਮੈਨੂੰ ਛੁੱਟੀ ਸੀ ਮੈਂ ਉੱਠਿਆ ਬੜਾ ਲੇਟ ਅੱਜ ਕਿਉਂਕਿ ਇੱਕ 8 ਦਿਨ ਬਾਅਦ ਇੱਕ ਸੰਡੇ ਸਾਨੂੰ ਦਿਨ ਲੱਭਦਾ ਤਵਾਰ ਦਾ ਦਿਨ ਜੇ ਅਸੀਂ ਰੱਜ ਕੇ ਸੌਂ ਲਈਏ ਜ਼ਰਾ ਬਾਕੀ ਤਾਂ ਰੁਟੀਨ ਦੇ ਮੁਤਾਬਕ ਅਸੀਂ ਰੋਜ਼ ਉੱਠਣਾ ਰੋਜ਼ ਸੌਣਾ ਉਹ ਇੱਕ ਅਲੱਗ ਚੀਜ਼ ਆ ਜਿਹੜੀ 8 ਦਿਨ ਬਾਅਦ ਤੁਹਾਨੂੰ ਰੈਸਟ ਹੁੰਦੀ ਹੈ ਨਾ ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਾ ਖੁੱਲ੍ਹ ਕੇ ਸੌਂਦਾ ਇੰਜੋਏ ਕਰੀਦਾ ਜ਼ਰਾ ਅਤੇ ਹੁਣ ਉੱਠਿਆ ਸੀਗਾ ਮੈਂ ਕਿਹਾ ਵਲੋਗ ਸ਼ੁਰੂ ਕੀਤਾ ਨਾਲ ਹੀ ਨਾ ਸਾਨੂੰ ਮੈਨੂੰ ਰੋਟੀ ਆ ਗਈ ਮੇਰੀ ਕਹਿੰਦੇ ਨਾਸ਼ਤਾ ਕਰ ਲਓ ਨਾਸ਼ਤੇ ਦੇ ਵਿੱਚ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾ ਦਈਏ ਨਾਸ਼ਤਾ ਮੇਰਾ ਹੈਗਾ ਵਾ ਆਲੂ ਪਾਲਕ ਆਲੂ ਪਾਲਕ ਅਤੇ ਇੱਕ ਰੋਟੀ ਹੈਗੀ ਆ ਅਤੇ ਚਾਹ ਦਾ ਕੱਪ ਮੈਂ ਵਲੋਗ ਬਣਾ ਰਿਹਾ ਸੀਗਾ ਅਤੇ ਵਿੱਚ ਮੈਂ ਤੁਹਾਨੂੰ ਚੀਜ਼ਾਂ ਦਿਖਾਈਆਂ ਅਤੇ ਮੈਨੂੰ ਇਸ਼ਾਰੇ ਹੋ ਰਹੇ ਆ ਕਿ ਕਹੋ ਪਾਲਕ ਗੋਸ਼ਤ ਦਾ ਕਹੋ ਆਲੂ ਗੋਸ਼ਤ ਦਾ ਨਾ ਕਹੋ ਮੈਂ ਨਹੀਂ ਜਿਹੜੀ ਚੀਜ਼ ਹੈਗੀ ਮੈਂ ਉਹ ਦੱਸਣੀ ਆ ਵਲੋਗ ਦਾ ਮਕਸਦ ਇਹ ਹੁੰਦਾ ਵਾ ਕਿ ਜੋ ਸਾਡੀ ਜ਼ਿੰਦਗੀ 'ਚ ਰੀਅਲ ਚੀਜ਼ਾਂ ਅਟੈਚ ਹਨ ਰੀਅਲ ਜੋ ਹੋਣੀਆਂ ਚਾਹੀਦੀਆਂ ਵਾ ਬਜਾਏ ਹੁਣ ਮੈਂ ਜਿਸ ਤਰ੍ਹਾਂ ਕੱਪੜੇ ਪਾ ਕੇ ਬੈਠਾ ਮੈਂ ਵੀ ਕਿਸੇ ਕੋਲ ਵਲੋਗ ਦੀ ਖਾਤਰ ਕਾਟਾਂ ਦੇ ਕੱਪੜੇ ਮੰਗਾ ਕੇ ਜਾਂ ਕਰੰਡੀ ਦੇ ਮੰਗਾ ਕੇ ਪਾ ਕੇ ਬਹਿ ਜਾਵਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜਿਹੜੀ ਮੇਰੀ ਹਕੀਕਤ ਅਸਲ ਹੈ ਨਾ ਜਿਹੜੀ ਮੇਰੀ ਔਕਾਤ ਆ ਮੈਂ ਉਹਦੇ 'ਚ ਰਹਿਣਾ ਚਾਹੀਦਾ ਮੈਨੂੰ ਮੈਂ ਪਸੰਦ ਵੀ ਉਹ ਚੀਜ਼ ਕਰਦਾ ਇਸ ਕਰਕੇ ਮੈਂ ਤੁਹਾਨੂੰ ਹਕੀਕਤ ਦੱਸਾਂਗਾ ਕਿ ਮੇਰੇ ਕੋਲ ਆਲੂ ਪਾ ਲੱਗੀ ਆ ਗੋਸ਼ਤ ਕੋਈ ਨਹੀਂ ਹੈਗਾ ਚਲੋ ਨਾਸ਼ਤਾ ਕਰ ਲਈਏ ਜ਼ਰਾ ਅਤੇ ਅਗਰ ਕਿਸੇ ਮੇਰੇ ਭਰਾ ਦੀ ਤਮੰਨਾ ਹੈ ਨਾਸ਼ਤੇ ਦੀ ਆ ਸਕਦਾ ਹਾਂਜੀ ਨਾਸ਼ਤਾ ਸਾਡਾ ਹੋ ਗਿਆ 5 ਤੋਂ 7 ਮਿੰਟ ਲੱਗੇ ਨਾਸ਼ਤਾ ਕੀਤਾ ਅੱਛਾ ਨਾਸ਼ਤਾ ਕਰਕੇ ਹਟੇ ਸੀਗੇ ਅਤੇ ਬਾਹਰ TCS ਵਾਲਾ ਆਇਆ ਉਹਨੇ ਨੌਕ ਕੀਤਾ ਦਰਵਾਜ਼ਾ ਅਤੇ ਪਤਾ ਲੱਗਾ ਕਿ ਮੇਰਾ ਨਾ ਲਾਇਸੈਂਸ ਦੇ ਗਿਆ ਵਾ ਡਰਾਈਵਿੰਗ ਲਾਇਸੈਂਸ ਮੈਨੂੰ ਬੜੀ ਖੁਸ਼ੀ ਹੋਈ ਹੈ ਮੈਂ ਬੜਾ ਐਕਸਾਈਟਡ ਅੱਜ ਮੇਰਾ ਲਾਇਸੈਂਸ ਮਿਲ ਗਿਆ ਐਂ ਮੇਰਾ ਲਾਇਸੈਂਸ ਆ ਐਂ ਜੀ ਬੈਕ ਸਾਈਡ ਇਹ ਮੈਨੂੰ ਇਸ ਤਰ੍ਹਾਂ ਹੀ ਖੁਸ਼ੀ ਹੋਈ ਆ ਜਿਸ ਤਰ੍ਹਾਂ ਕਿ ਜੇ ਪਾਕਿਸਤਾਨੀ ਨੂੰ ਕਿਸੇ ਡਾਕੂਮੈਂਟ ਵਾਧਾ ਨਹੀਂ ਹੁੰਦਾ ਹੈਗਾ ਵਾ ਸ਼ਨਾਖਤ ਕਾਰਡ ਬਣ ਜਾਂਦਾ ਉਹ ਵੀ ਚੀਜ਼ ਉਹਦਾ ਡਾਕੂਮੈਂਟ ਵੱਧ ਗਿਆ ਪਾਸਪੋਰਟ ਬਣ ਗਿਆ ਉਹ ਵੀ ਉਹਦਾ ਡਾਕੂਮੈਂਟ ਵੱਧ ਗਿਆ ਇਸ ਤਰ੍ਹਾਂ ਹੀ ਐਂ ਮੇਰਾ ਇੱਕ ਕਾਰਡ ਆ ਜਿਹੜਾ ਹਕੂਮਤ ਪਾਕਿਸਤਾਨ ਤਰਫੋਂ ਜਾਰੀ ਹੋਇਆ ਇਹ ਮੇਰੇ ਕਾਰਡਾਂ 'ਚ ਇੱਕ ਕਾਰਡ ਦਾ ਹੋਰ ਇਜ਼ਾਫਾ ਹੋ ਗਿਆ ਮੈਨੂੰ ਬੜੀ ਖੁਸ਼ੀ ਹੈ ਮੈਂ ਬੜਾ ਐਕਸਾਈਟਡ ਆ ਇਹਨੂੰ ਹੁਣ ਆਪਾਂ ਰੱਖੀ ਆਪਣੀ ਜੇਬ 'ਚ ਦੂਸਰੇ ਕਾਰਡਾਂ ਦੇ ਨਾਲ ਤਾਂ ਕਿ ਇਹ ਵੀ ਆਪਣੇ ਭਰਾਵਾਂ ਨਾਲ ਚੱਲ ਜਾਵੇ ਖੁਸ਼ ਹੋ ਜਾਊਗਾ ਭਰਾਵਾਂ ਨਾਲ ਭਰਾ ਇਕੱਠੇ ਹੋਣਗੇ ਨਾ ਜਿੱਦਾਂ ਆਪਾਂ ਭਰਾ ਨਹੀਂ ਹੁੰਦੇ ਇਹ ਕਾਰਡ ਵੀ ਭਰਾ ਹੀ ਹੁੰਦੇ ਆ ਇੱਕ ਦੂਜੇ ਨਾਲ ਮਿਲਣਾ ਨਾ ਇਹ ਬੜੇ ਰਾਜ਼ੀ ਹੁੰਦੇ ਆ ਅੱਛਾ ਮੈਂ ਨਾ ਮੇਰੇ ਕਿਸੇ 'ਚ ਗੱਲ ਆਈ ਸੀਗੀ ਮੈਂ ਵਲੋਗ ਦੇ ਵਿੱਚ ਮੈਂ ਕਰਨੀ ਲਾਜ਼ਮੀ ਸਾਡੇ ਵਿੱਚ ਨਾ ਇੱਕ ਚੀਜ਼ ਪਾਈ ਜਾਂਦੀ ਆ ਕਿ ਅਸੀਂ ਨਾ ਕੋਈ ਸਾਨੂੰ ਕੋਈ ਗੱਲ ਕਰ ਜਾਵੇ ਨਾ ਕੋਈ ਛੋਟੀ ਜਿਹੀ ਗੱਲ ਹੋ ਜਾਵੇ ਕੋਈ ਵੱਡੀ ਜਿਹੀ ਮਾੜੀ ਜਿਹੀ ਗੱਲ ਹੋ ਜਾਵੇ ਸਾਡਾ ਕੋਈ ਰਿਸ਼ਤੇਦਾਰ ਕਰ ਜਾਵੇ ਸਾਡਾ ਕੋਈ ਭੈਣ ਭਾਈ ਕਰ ਜਾਵੇ ਸਾਡੀ ਕੋਈ ਔਲਾਦ ਕਰ ਜਾਵੇ ਹੱਤਾ ਕਿ ਯਾਨੀ ਕੋਈ ਵੀ ਜਿਹੜੀ ਜ਼ਿੰਦਗੀ ਦੇ ਨਾਲ ਸਾਡੇ ਲੋਕ ਵੱਸਦੇ ਆ ਨਾ ਉਹਨਾਂ 'ਚ ਕੋਈ ਵੀ ਕਰ ਜਾਵੇ ਨਾ ਸਾਡੇ ਜਿਹਨਾਂ 'ਚ ਇਹ ਹੁੰਦਾ ਵਾ ਕਿ ਅਸੀਂ ਇਹਨੂੰ ਗੱਲ ਦਾ ਜਵਾਬ ਦੇਣਾ ਵਾ ਇਹਨੇ ਮੈਨੂੰ ਗੱਲ ਕੀਤੀ ਕਿਉਂ ਵਾ ਲੇਕਿਨ ਇੱਦਾਂ ਨਹੀਂ ਹੋਣਾ ਚਾਹੀਦਾ ਮੈਂ ਤੁਹਾਨੂੰ ਇਹਦੀ ਮਿਸਾਲ ਕਿੱਦਾਂ ਦਿੰਦਾ ਹਾਂ ਮੇਰਾ ਡਰਾਈਵਿੰਗ ਲਾਇਸੈਂਸ ਯਾਨੀ ਕਾਰਡ ਇੱਕ ਇਹ ਮੈਂ ਇਹਨੂੰ ਫੜ ਕੇ ਨਾ ਇੱਦਾਂ ਦੇ ਖੜਾ ਰਹਿਣਾ ਇਹਨਾਂ ਮੈਂ 5 ਮਿੰਟ ਖੜਾ ਰਹੂੰਗਾ 10 ਮਿੰਟ 15 ਮਿੰਟ ਜਾਂ ਅੱਧਾ ਘੰਟਾ ਠੀਕ ਆ ਮੇਰੀ ਬਾਂਹ ਥੱਕ ਜਾਣੀ ਆ ਕਾਰਡ ਦਾ ਵਜ਼ਨ ਨਹੀਂ ਹੈਗਾ ਲੇਕਿਨ ਕਾਰਡ ਮੈਂ ਫੜਿਆ ਹੋਇਆ ਠੀਕ ਆ ਯਾਨੀ ਬਾਂਹ ਥੱਕ ਜਾਣੀ ਕਾਰਡ ਦਾ ਵਜ਼ਨ ਨਹੀਂ ਹੈਗਾ ਇਸ ਤਰ੍ਹਾਂ ਨਾ ਇਨਸਾਨ ਦੀ ਜਿਹਨ 'ਚ ਗੱਲਾਂ ਹੁੰਦੀਆਂ ਉਹਦਾ ਕੋਈ ਵਜ਼ਨ ਨਹੀਂ ਹੁੰਦਾ ਕੋਈ ਉਹਦੇ ਮੈਨੇ ਨਹੀਂ ਹੁੰਦੇ ਦਿਮਾਗ ਥੱਕ ਜਾਂਦਾ ਵਾ ਉਹ ਗੱਲਾਂ ਲੈ ਕੇ ਇਸ ਕਰਕੇ ਮੇਰੀ ਤੁਹਾਡੇ ਅੱਗੇ ਦਰਖਾਸਤ ਆ ਕਿ ਨਿੱਕੀਆਂ ਨਿੱਕੀਆਂ ਗੱਲਾਂ ਜ਼ਿੰਦਗੀ 'ਚ ਨਾ ਲਿਆ ਕਰੋ ਇਨਸ਼ਾਅੱਲਾ ਤੁਸੀਂ ਦੇਖੋਗੇ ਇਹ ਮੇਰੀ ਗੱਲ ਦਿਮਾਗ ਵੇਖ ਲਓ ਤੁਹਾਡੀ ਜ਼ਿੰਦਗੀ ਫੁੱਲਾਂ ਵਰਗੀ ਹੋ ਜਾਏਗੀ ਖੁਸ਼ ਹੋ ਜਾਏਗੀ ਤੁਸੀਂ ਮਹਿਸੂਸ ਕਰੋਗੇ ਕਿ ਯਾਰ ਕਿਸੇ ਨੇ ਸਾਨੂੰ ਕੋਈ ਗੱਲ ਦੱਸੀ ਸੀਗੀ ਅਸੀਂ ਉੱਥੇ ਅਮਲ ਕੀਤਾ ਘਰ ਦੇ ਵਿੱਚ ਹੀ ਦੇਖ ਲਿਓ ਤੁਸੀਂ ਕਿਸੇ ਯਾਰ ਦੋਸਤ ਅਗਰ ਕੋਈ ਯਾਰ ਦੋਸਤ ਮੈਂ ਸੁਣ ਰਿਹਾ ਨਾ ਉਹ ਆਪਣੇ ਯਾਰ ਦੋਸਤ ਨਾਲ ਕਰਕੇ ਦੇਖ ਲੈ ਕੋਈ ਗੱਲ ਉਹਦੀ ਨਾ ਪਿੱਕ ਕਰੇ ਉਹਦੀ ਨਾ ਨੋਟ ਕਰੇ ਇਗਨੋਰ ਕਰੇ ਲੜਾਈ ਪਏਗੀ ਨਹੀਂ ਜ਼ਿੰਦਗੀ ਤੁਹਾਡੀ ਖੁਸ਼ ਹੋ ਜਾਏਗੀ ਫੁੱਲਾਂ ਵਰਗੀ ਹੋ ਜਾਏਗੀ ਜੀ ਮੈਂ ਤੁਹਾਨੂੰ ਇਹ ਗੱਲਾਂ ਕੀਤੀਆਂ ਨਾ ਇਹ ਬੜੇ ਫਾਇਦਾਮੰਦ ਆ ਇਹ ਗੱਲਾਂ ਲੱਖੀ ਨਾਲ ਹਜ਼ਾਰੀ ਨਹੀਂ ਮਿਲਦੀਆਂ ਹੈਗੀਆਂ ਅਤੇ ਇਹ ਗੱਲ 'ਤੇ ਅਮਲ ਕਰੋ ਇਨਸ਼ਾਅੱਲਾ ਤੁਹਾਨੂੰ ਨਾ ਫਾਇਦਾ ਹੋਏਗਾ ਮੇਰੇ ਪੁੱਤ ਨੇ ਨਾ ਅੱਜ ਅਹਿਮਦ ਰਜ਼ਾ ਨੇ ਗੱਡੀ ਧੋ ਤੀ ਐਤਵਾਰ ਸੀ ਛੁੱਟੀ ਸੀ ਅੱਜ ਉਹਨੂੰ ਵੀ ਅੱਜ ਗੱਡੀ ਧੋ ਕੇ ਖੜਿਆ ਵਾ ਮੈਨੂੰ ਕਹਿੰਦਾ ਪਾਪਾ ਮੈਨੂੰ ਨਾ 20 ਰੁਪਏ ਦੇ ਮੈਂ ਅਤੇ ਅਲਸਟਰ ਮਾਰਨਾ ਜਿਹਦੇ ਨਾਲ ਚਮਕ ਆਉਂਦੀ ਆ ਮੈਂ ਹਾਂ ਨਹੀਂ ਅਲਸਟਰ ਨਹੀਂ ਮਾਰਨਾ ਉਹਦਾ ਮਿੱਟੀ ਘੱਟਾ ਬਹੁਤ ਜੰਮਦਾ ਅੱਛਾ ਅੱਜ ਸਾਡੇ ਘਰ ਨਾ ਮਹਿਮਾਨ ਆ ਰਹੇ ਮਾਸ਼ਾਅੱਲਾ ਦੂਰੋਂ ਗੋਜਰਿਓ ਚਨੋਟੋਂ ਅਤੇ ਇੱਥੇ ਡੁ ਲੋਕਲ ਵੀ ਹੈਗੇ ਸਾਡੇ ਘਰ ਜਾ ਰਹੇ ਬੈਠ ਕੇ ਸਾਰੀ ਸਮਾਨ ਲਈ ਅਸੀਂ ਰਾਜ ਅਤੇ ਮਹਿਮਾਨਾਂ ਦਾ ਤੁਹਾਡਾ ਤਾਰਫ ਕਰਾਵਾਂਗੇ ਇਨਸ਼ਾਅੱਲਾ ਜਿਹੜੇ ਗੋਜਰ ਵੀ ਆਏ ਆ ਜਿਹੜੇ ਲੋਕਲ ਆ ਸੀ ਉਹਨਾਂ ਦਾ ਤੁਹਾਡਾ ਤਾਰਫ ਕਰਾਵਾਂਗੇ ਅਤੇ ਅੱਜ ਅਸੀਂ ਕੀ ਪਕਾ ਰਹੇ ਹਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅਤੇ
ਖਾਣੇ ਦੇ ਵਿੱਚ ਇਸ ਨਾਲ ਅਸੀਂ ਕੱਟਾ ਵੱਡਾ ਗੋਸ਼ਤ ਉਹ ਬਣਾਵਾਂਗੇ। ਮੈਂ ਅੱਜ ਛੁੱਟੀ ਸੀ, ਮੈਨੂੰ ਤਵਾਰ ਸੀ ਤੇ ਮੇਰਾ ਇਹ ਫਾਇਦਾ ਚੱਕਣ ਦੇ ਪੂਰਾ, ਮੈਨੂੰ ਕਹਿੰਦਾ ਤੁਸੀਂ ਬਣਾਉਣਾ ਸਾਰਾ ਕੁਝ, ਗੋਸ਼ਤ ਵੀ ਤੁਸੀਂ ਬਣਾਉਣਾ ਵਾ, ਮੁਰਗੇ ਦਾ ਗੋਸ਼ਤ ਲੈਂਦਾ ਉਹ ਵੀ ਬਣਾਉਣਾ ਵਾ, ਨਾਲ ਚਾਵਲ ਆ, ਯਾਨੀ ਨਾ ਅੱਜ 2-3 ਘੰਟੇ ਨਾ ਇਹ ਮੇਰੀ ਮੱਤ ਮੰਨਣਗੇ, ਤਾਂ ਕਿ ਮੈਂ ਇਹਨਾਂ ਦੀ ਨਾ ਸਾਰੀ ਮਹਿਮਾਨਵਾਜ਼ੀ ਮੈਂ ਪੂਰੀ ਕਰਾਂ। ਮਹਿਮਾਨ ਹਾਲਾ ਕਹਿੰਦਾ ਵੀ ਇਹ ਮੇਰੇ ਵੀ ਆ, ਲੇਕਿਨ ਇਹ ਕਹਿੰਦੇ ਸਾਰਾ ਕੁਝ ਤੂੰ ਕਰਨਾ ਵਾ। ਮੈਂ ਕਹਿੰਦਾ ਮੈਨੂੰ ਤਵਾਰ ਕਾਹਦਾ ਮਿਲਿਆ ਵਾ, ਮੇਰੇ ਵਾਸਤੇ ਕੀ ਹੁੰਦੇ ਹੁੰਦੇ ਆ, ਮੁਸ਼ਕਿਲ ਹੀ ਆ ਮੇਰੇ ਵਾਸਤੇ ਵੀ। ਚਲੋ ਖੈਰ, ਘਰ ਦਾ ਕੰਮ ਕਰਨਾ ਪੈਣਾ ਵਾ, ਅਤੇ ਮੈਂ ਥੋੜ੍ਹਾ ਜਿਹਾ ਬਾਹਰੋਂ ਮਸਾਲਾ ਲਿਆ ਵਾਂ ਅਤੇ ਫਿਰ ਤੁਹਾਨੂੰ ਸ਼ੁਰੂ ਕਰਾਉਂਦੇ ਅਸੀਂ। ਜੀ ਮੇਰਾ ਭਾਈ ਹੈ ਛੋਟਾ, ਜਿਹੜਾ ਸਾਡੇ ਘਰ ਆਉਂਦਾ ਨਹੀਂ, ਪਤਾ ਨਹੀਂ ਕਾਹਦਾ ਗੁੱਸਾ ਇਹਨੂੰ। ਬਾਹਰ ਨਿਕਲਿਆ ਸੀ ਮਸਾਲਾ ਲੈਣ ਲਈ, ਮੈਂ ਥੋੜ੍ਹੀ ਬਾਜ਼ਾਰ 'ਚ ਮੈਂ ਵੀਡੀਓ ਬਣਾ ਲਈ ਹੈ। ਇਹ ਬੱਚੇ ਖਰੋੜ ਖੇਡਣ ਡੇ ਆ, ਇਹ ਉਹੀ ਪੁਰਾਣਾ ਕਲਚਰ ਆ ਜਿਹੜਾ। ਇਹ ਸਾਡੇ ਨਾ ਬਾਜ਼ਾਰ ਦੇ ਵਿੱਚ ਸਾਈਕਲਾਂ ਦੀ ਦੁਕਾਨ ਇੱਕ ਹੈਗੀ ਆ। ਤੂੰ ਫਿਰ ਨਹੀਂ ਖੇਡਣ ਹਟਦਾ? ਜਿਹੜਾ ਸਾਡਾ ਮਕਾਨ ਬਣ ਚੁੱਕਿਆ, ਜਿਹੜਾ ਪਹਿਲਾਂ ਬਣਦਾ ਸੀਗਾ। ਆਮ ਸਾਹਿਬ ਕੀ ਗੱਲ ਹੈ ਤੁਹਾਨੂੰ? ਚਲੋ ਮਸਾਲਾ ਲੈਣ ਚਲੀਏ, ਮਸਾਲਾ ਲੈ ਕੇ ਆਉਂਦੇ। ਅੱਛਾ ਜੀ, ਸਮਾਨ ਲਿਆਂਦਾ ਬਾਹਰੋਂ ਗੋਸ਼ਤ ਵਾਸਤੇ ਅਤੇ ਮੁਰਗੇ ਵਾਸਤੇ, ਅਦਰਕ ਲਸਣ ਟਮਾਟਰ ਮਿਰਚਾਂ ਹਰੀਆਂ ਧਨੀਆਂ ਵਗੈਰਾ ਜਿਹੜੀ ਲਵਾਜ਼ਮਾਤ ਹੁੰਦੀ ਆ ਨਾ, ਅਤੇ ਰੁਪਈਆ 550 ਲੱਗ ਗਿਆ ਵਾ। ਖੈਰ ਮਹਿਮਾਨ ਆਏ, ਉਹ ਕਰਨਾ ਪੈਣਾ ਸੀਗਾ ਸਾਰਾ, ਅਤੇ ਮਹਿਮਾਨ ਸਾਡੇ ਆਉਂਦੇ ਹੋਏ ਨਾ ਸਾਡੇ ਵਾਸਤੇ ਸਵਾਦ ਲੈ ਕੇ ਆਏ ਆ। ਅਲਸੀ ਦੀਆਂ ਪਿੰਨੀਆਂ ਸਖ਼ਤ ਬਣੀਆਂ ਵਾ, ਜ਼ਾਇਕਾ ਹੈਗਾ ਮਾਸ਼ਾਲਾ। ਅੱਛਾ, ਇਹਨਾਂ ਚਾਵਲ ਭਿਉਂਦੇ ਨਾ ਪਹਿਲੇ, ਚਾਵਲ ਭਿਉਂਗਾ ਫਿਰ ਬਾਕੀ ਕਰਦੇ ਹਾਂ। ਅੱਛਾ, ਇਹਨਾਂ ਨੂੰ ਬਾਹਰੋਂ ਹਟਾਉਣਾ ਆਇਆ ਕਿਉਂ? ਫਿਰ ਇੱਥੇ ਖਰੋੜ ਖੇਲਣ ਡੇ ਆ, ਇਹਨਾਂ ਨੇ ਨਹੀਂ ਹਟਣਾ ਹੈਗਾ, ਉਮਰ ਹੀ ਇੱਦਾਂ ਦੀ ਆ, ਅਸੀਂ ਵੀ ਆਪਣੇ ਬਚਪਨ 'ਚ ਬਥੇਰਾ ਕੁਛ ਕਰਦੇ ਰਹੇ ਹਾਂ। ਬਾਹਰੋਂ ਹਟਾਇਆ, ਉਹ ਨਿੱਕਾ ਖੇਲਣ ਡਿਆ ਸੀਗਾ ਆਸਮ ਰਜ਼ਾ, ਉਹ ਹਟਾਇਆ, ਹੁਣ ਅੰਦਰ ਆ ਗਿਆ। ਮੈਨੂੰ ਇਹ ਹੈ ਕਿ ਅੰਦਰ ਖੇਲੀ ਜਾਣਾ, ਅੰਦਰ ਕੋਈ ਇਸ਼ੂ ਨਹੀਂ ਹੈ। ਬਾਹਰ ਜਦੋਂ ਖੇਲਦੇ ਨਾ, ਬਾਹਰ ਬੱਚੇ ਬਨਸਬਨੀਆਂ ਗੱਲਾਂ ਕਰਦੇ ਆ, ਗਾਲਾਂ ਕੱਢਦੇ ਆ, ਤਾਂ ਉਹ ਨਹੀਂ ਚੰਗਾ ਹੁੰਦਾ ਇੱਦਾਂ। ਇਸ ਕਰਕੇ ਮੈਂ ਕਹਿੰਦਾ ਘਰ 'ਚ ਰਹੋ ਅਤੇ ਘਰ 'ਚ ਖੇਲੋ। ਉਹ ਗੱਲ ਸੁਣੋ, ਤੇ ਕਿਹਦੀ? ਹਾਂ, ਮੇਰਾ ਨਿੱਕਾ ਭਰਾ ਵਾ ਤੇ ਮਹੱਲੇ 'ਚ ਇਹਨੂੰ ਸਾਰੇ ਪਾਗਲ ਪਾਗਲ ਕਹਿੰਦੇ ਸੀ। ਅੱਛਾ, ਤੇ ਮੈਂ ਇਹਨੂੰ ਪੁੱਛਿਆ ਮਹੱਲੇ ਵਾਲੇ ਤੈਨੂੰ ਪਾਗਲ ਕਾਹਤੋਂ ਕਹਿੰਦੇ? ਕਹਿੰਦਾ ਉਹ ਆਪ ਪਾਗਲ ਆਉਣ ਚੜ ਪਹਿਲਾਂ ਆਪਾਂ ਟਮਾਟਰ ਜਾਂ ਸਕੰਜੀ ਬਣਾ ਕੇ ਲਿਆ। ਉਹ ਤੂੰ ਵਾਕਈ ਪਾਗਲ ਆ, ਨਾ ਮੰਨ ਲੈ, ਇਹਦਾ ਮੂੰਹ ਏਦਾਂ ਦੀ ਦਾਤ ਨਾ ਮੰਗ ਭਰੀ ਹੁੰਦੀ। ਚਲੋ ਖੇਲੋ ਤੁਸੀਂ। ਅੱਛਾ, ਮੈਂ ਨਾ ਦੱਸਣਾ ਸੀ, ਮਹਿਮਾਨ ਆਏ ਆ, ਉਹਦੇ 'ਚ ਨਾ ਭਾਂਜਾ ਮੇਰੇ ਆਇਆ ਵਾ ਕੋਚ ਲਿਓ, ਜਿਹੜਾ ਮੇਰਾ ਸਾਰਾ ਨਾ ਮੈਨੂੰ ਉਹਨੇ ਦੱਸਿਆ ਬਲੌਗ ਬਣਾਉਣ ਦਾ, ਇਹਦੀ ਐਡੀਟਿੰਗ ਕਿੱਦਾਂ ਕਰਨੀ ਆ, ਥੰਬਨੇਲ ਕਿੱਦਾਂ ਲਾਉਣਾ ਵਾ, ਓਵਰਲੇ ਕਿੱਦਾਂ ਲਾਉਣਾ ਵਾ, ਉਹਨੇ ਮੈਨੂੰ ਸਾਰਾ ਉਹਨੇ ਸਮਝਾਇਆ। ਪਹਿਲੇ ਦਿਨ ਸਮਝਾ ਤਾ ਮੈਨੂੰ, ਸਮਝਾ ਕੇ ਚਲਾ ਗਿਆ, ਮੈਂ ਕਰ ਲਵਾਂਗਾ। ਜਦੋਂ ਮੈਂ ਵੀਡੀਓ ਬਣਾ ਲਈ ਸਾਰੀ ਆਪਣੀ, ਜਦੋਂ ਮੈਂ ਐਡਿਟ ਕਰਨ ਆਇਆ ਤਾਂ ਮੈਨੂੰ ਨਹੀਂ ਪਤਾ ਕਿੱਥੋਂ ਸਪਲਿਟ ਮਾਰਨਾ, ਕਿੱਥੋਂ ਕੱਟ ਕਰਨਾ। ਮੈਂ ਹੁਣ ਫਿਰ ਫੋਨ ਕੀਤਾ, ਮੈਂ ਯਾਰ ਤੂੰ ਕਰਾਇਆ ਲੈਣੀ, ਮੇਰੇ ਕੋਲ ਵਾਪਸ ਆ ਤੂੰ, ਮੈਨੂੰ ਸਮਝਾ ਕੇ ਜਾ। ਉਹ ਵਿਚਾਰਾ ਵਾਪਸ ਆਇਆ, ਮੈਨੂੰ ਸਮਝਾ ਕੇ ਗਿਆ, ਇੱਕ ਵੀਡੀਓ ਮੈਂ ਬਣਾ ਲਈ, ਜਦੋਂ ਬਣਾ ਕੇ ਫਿਰ ਬਣਾ ਲਿਆ, ਮੈਨੂੰ ਫਿਰ ਸਮਝ ਨਾ ਆਏ। ਤੇ ਅੱਜ ਤਾਂ ਉਹਨਾਂ ਦੇ ਆਉਣਾ ਸੀ ਮਾਮਾ ਪਾਪਾ ਨੇ, ਤੇ ਅੱਜ ਫਿਰ ਮੈਂ ਨਾਲ ਸਪੈਸ਼ਲ ਬੁਲਾਇਆ, ਮੈਂ ਯਾਰ ਤੂੰ ਨਾਲ ਆ, ਮੈਨੂੰ ਥੋੜ੍ਹਾ ਜਿਹਾ ਨਾ ਸਮਝਾ ਕੇ ਜਾ। ਐ ਪਿਆ ਜੀ ਬੜੇ 'ਚ ਹਨੇਰਾ ਕਰਕੇ। ਇਹ ਜੀ ਮੇਰਾ ਉਸਤਾਦ ਆ, ਮੈਨੂੰ ਸਾਰਾ ਇਹਨੇ ਦੱਸਿਆ ਵਾ ਬਲੌਗ ਬਣਾਉਣ ਦਾ ਤਰੀਕਾ, ਸ਼ੋਰਟ ਕਿੱਦਾਂ ਲੈਣੇ ਆ, ਥੰਬਨੇਲ ਦਾ ਸਾਰਾ ਇਹਨੇ, ਐਡੀਟਿੰਗ ਕਿੱਦਾਂ ਕਰਨੀ ਆ, ਓਵਰਲੇ ਕਿੱਦਾਂ ਲਾਉਣਾ ਵਾ, ਬਾਕੀ ਯਾਨੀ ਜੋ ਵੀ ਚੀਜ਼ ਆ ਨਾ, ਅਗਰ ਵੀਡੀਓ ਪੁੱਠੀ ਆ ਤਾਂ ਸਿੱਧੀ ਕਿੱਦਾਂ ਕਰਨੀ, ਯਾਨੀ ਹੱਤਾ ਕਿ ਹਰ ਚੀਜ਼ ਮੈਨੂੰ ਸਮਝਾਈ ਇਹਨੇ। ਲੇਕਿਨ ਮੈਨੂੰ ਬਹੁਤ ਸਾਲ ਤੱਕ ਸਮਝ ਆ ਗਈ ਹੈ, ਜਿੱਥੇ ਫਸ ਜਾਂਗੇ ਆਪਾਂ ਫਿਰ ਇਹਨੂੰ ਪੁੱਛ ਲਾਂਗੇ। ਇਹ ਫਜ਼ਾਨ ਇਹਦਾ ਨਾਮ ਆ, ਇਹ ਆਈਟੀ ਦਾ ਮਾਸ਼ਾਅੱਲਾ ਚੰਗਾ ਭਲਾ ਮਾਸਟਰ ਹੈਗਾ, ਨਿੱਕੀ ਉਮਰ ਦੇ ਵਿੱਚ ਹੀ। ਐਫ ਏ ਦਾ ਸਟੂਡੈਂਟ ਹੈਗਾ, ਬੀ ਏ ਦਾ, ਐਫ ਏ ਦਾ ਸਟੂਡੈਂਟ ਆ ਮਾਸ਼ਾਅੱਲਾ ਇਹ। ਅਤੇ ਮੈਨੂੰ ਜਦੋਂ ਪਾਰਕ ਪਹਿਲਾ ਵਲੌਗ ਬਣਾਇਆ ਪਾਰਕ ਦਾ, ਸੰਡੇ ਵਲੌਗ, ਇਹ ਮੈਨੂੰ ਨਾਲ ਲੈ ਕੇ ਕਹਿੰਦਾ ਮਾਮੂ ਜੀ ਪਾਰਕ 'ਚ ਚੱਲਦੇ ਆਪਾਂ, ਉੱਥੇ ਵਲੌਗ ਬਣਾਉਂਦੇ ਹਾਂ। ਜੀ ਮੇਰੇ ਵੀਰ ਭਰਾ ਹਜ਼ਰਾਤ, ਮੈਂ ਤੁਹਾਨੂੰ ਹੁਣ ਗੱਲ ਕਰਾਂ ਸੀ ਭਾਂਜੇ ਦੀ, ਅਤੇ ਮੈਂ ਉਹਨੂੰ ਨਾਲ ਹੀ ਬਿਠਾ ਲਿਆ, ਮੈਂ ਕਿਹਾ ਥੋੜ੍ਹਾ ਜਿਹਾ ਤੇਰਾ ਵੀ ਨਾ ਤਾਰੁਫ ਕਰਾ ਦੇਵਾਂ, ਅਤੇ ਅਗਰ ਤੇਰੇ ਕੋਲ ਜਿਹੜਾ ਹੁਨਰ ਆ, ਜਿਹੜਾ ਤੇਰੇ ਕੋਲ ਜਿਹੜੀ ਆਪਣਾ ਸਲਾਹੀਅਤ ਆ, ਜਾਂ ਕਿ ਤੂੰ ਆਪਣਾ ਟਾਈਮ ਸਰਵ ਕੀਤਾ ਹੋਇਆ ਇਹਨਾਂ ਚੀਜ਼ਾਂ 'ਤੇ, ਮੈਂ ਚਾਹੁੰਦਾ ਕਿ ਮੇਰੇ ਨਾ ਜਿਹੜੇ ਵੀਵਰ ਆ ਉਹਨਾਂ ਤੱਕ ਵੀ ਚੀਜ਼ਾਂ ਜਾਣ। ਮੈਂ ਇਹਨੂੰ ਨਾਲ ਬਿਠਾਉਂਦਾ, ਮੇਰਾ ਮਕਸਦ ਇਹੀ ਸੀਗਾ, ਅਗਰ ਮੇਰੇ ਕਿਸੇ ਵੀਵਰ ਨੂੰ ਵਲੌਗ, ਵਟਸਐਪ, ਯੂਟਿਊਬ, ਇੰਸਟਾਗ੍ਰਾਮ, ਫੇਸਬੁੱਕ,
ਯਾਨੀ ਆ ਸੋਸ਼ਲ ਮੀਡੀਆ ਦਾ ਕੋਈ ਵੀ ਜਿਹੜੀ ਐਕਟੀਵਿਟੀ ਹੈ ਨਾ ਕੋਈ ਵੀ ਉਹਦੇ ਵਿੱਚ ਤੁਹਾਨੂੰ ਅਗਰ ਕਿਸੇ ਚੀਜ਼ ਦੀ ਮੁਸ਼ਕਲ ਪੇਸ਼ ਹੁੰਦੀ ਆ ਅਕਾਊਂਟ ਬਣਾਉਣ ਲੱਗੇ ਆ ਆਈਡੀ ਬਣਾਉਣ ਲੱਗੇ ਆ ਤੇ ਉਹਨੂੰ ਵਾਇਰਲ ਕਿੱਦਾਂ ਕਰਨਾ ਵਾ ਉਹਦਾ ਥੰਬਨੇਲ ਕਿੱਦਾਂ ਲਾਉਣਾ ਵਾ ਉਹਨੂੰ ਆਪਣਾ ਐਡਿਟ ਕਿੱਦਾਂ ਕਰਨਾ ਵਾ ਯਾਨੀ ਤੁਹਾਡੇ ਜਿਹਾ ਜੋ ਵੀ ਸਵਾਲ ਆਣਾ ਜਾਂ ਅਗਰ ਤੁਹਾਨੂੰ ਕਿਸੇ ਗੱਲ ਦੀ ਸਮਝ ਲੱਗਦੀ ਇਹ ਨੰਬਰ ਇਹਦਾ ਥੱਲੇ ਚੱਲ ਰਿਹਾ ਵਾ ਫਿਜ਼ਾਨ ਦਾ ਮੁਹੰਮਦ ਫਿਜ਼ਾਨ ਦਾ ਨਾਮ ਆ ਤੁਸੀਂ ਰਾਬਤਾ ਕਰ ਸਕਦੇ ਆ ਤੁਹਾਨੂੰ 24 ਘੰਟੇ ਅਵੇਲੇਬਲ ਹੋਏਗਾ ਇਹ ਜਦੋਂ ਤੁਸੀਂ ਇਹਨੂੰ ਕਾਲ ਕਰੋਗੇ ਤੁਹਾਡੀ ਕਾਲ ਅਟੈਂਡ ਹੋ ਗਈ ਅਗਰ ਕਿਤੇ ਕਾਲ ਅਟੈਂਡ ਹੋਈ ਤਾਂ ਵਟਸਐਪ 'ਤੇ ਮੈਸੇਜ ਕਰ ਸਕਦੇ ਇਹ ਤੁਹਾਡੀ ਪੂਰੀ ਰਹਿਨਮਾਈ ਕਰੇਗਾ ਇਹ ਫ੍ਰੀ ਆਫ ਕਾਸਟ ਹੋਏਗੀ ਇਹ ਦੂਜੇ ਯੂਟਿਊਬਰਾਂ ਕੋਲ ਨਹੀਂ ਹੈ ਕਿ ਸਾਡਾ ਇਹ ਪੈਕੇਜ ਇਹਨੇ ਦਾ ਆਹ ਪੈਕੇਜ ਇਹਨੇ ਦਾ ਆਹ ਪੈਕੇਜ ਇਹਨੇ ਦਾ ਨਹੀਂ ਇਹ ਤਾਂ ਕੋਈ ਐਸੀ ਗੱਲ ਨਹੀਂ ਹੈਗੀ ਤੁਹਾਨੂੰ ਇਨਸ਼ਾਅੱਲਾ ਮੁਫਤ ਰਹਿਨਮਾਈ ਮਿਲੇਗੀ ਇਹ ਨੰਬਰ ਚੱਲ ਰਿਹਾ ਥੱਲੇ ਤੁਸੀਂ ਦੇਖ ਲਿਆ ਹੋਣਾ ਇਹ ਤੋਂ ਤੁਸੀਂ ਰਾਬਤਾ ਕਰ ਸਕਦੇ ਆ ਅਤੇ ਮੇਰੀ ਕੋਸ਼ਿਸ਼ ਹੈ ਕਿ ਮੇਰੇ ਕੋਲ ਜਿਹੜੀ ਚੀਜ਼ ਹੈ ਨਾ ਮੈਂ ਤੁਹਾਡੇ ਤੱਕ ਪਹੁੰਚਾਵਾਂ ਅਤੇ ਤੁਹਾਡਾ ਜਿੰਨਾ ਫਾਇਦਾ ਹੋ ਸਕੇ ਮੈਂ ਕਰਾਂ ਅੱਛਾ ਹੁਣ ਨਾ ਰਾਤ ਦੀ ਤਿਆਰੀ ਹੋਣ ਲੱਗੀ ਸਾਡੇ ਗੋਸ਼ਤ ਦੀ ਅਤੇ ਰੋਟੀ ਦੀ ਜਿਹੜੀ ਸੀ ਮਹਿਮਾਨ ਆ ਬਣਾਉਣਾ ਅਸੀਂ ਨਾ ਪਹਿਲਾਂ ਪਾਣੀ ਬਾਹਰ ਥੋੜ੍ਹਾ ਜਿਹਾ ਆਹ ਪਿਆਜ਼ ਕੱਟ ਕੇ ਨਾ ਮੈਂ ਲਸਣ ਕੱਟਿਆ ਕੱਟ ਕੇ ਨਾ ਇਹਨੂੰ 15-20 ਮਿੰਟ ਨੂੰ ਨਾ ਗਲਾਉਣਾ ਇਹਨੂੰ ਚੰਗੀ ਤਰ੍ਹਾਂ ਗਲਾ ਕੇ ਅਸੀਂ ਫਿਰ ਅਸੀਂ ਗੋਸ਼ਤ ਪਾਵਾਂਗੇ ਬਸ ਥੋੜ੍ਹਾ ਉਹਦੇ ਜੇ ਹੈਗਾ ਨਾ ਪਾਣੀ ਅਸੀਂ ਪਹਿਲੇ ਪਾਣੀ 'ਚ ਪਾ ਕੇ ਨਾ ਜਦੋਂ ਪਿਆਜ਼ ਇਹਨੂੰ ਬੁਲਾਉਣਾ ਵਾ ਤਾਂ ਫਿਰ ਆਹ ਨਾ ਸਾਲ ਨਹੀਂ ਪਿਆ ਲੈਂਦੇ ਹੈਗਾ ਇਹ 10 ਮਿੰਟ ਲੱਗਣੇ ਆ ਅਤੇ ਫਿਰ ਅਸੀਂ ਆਪਣਾ ਇਹ 'ਚ ਪਾਵਾਂਗੇ ਗੋਸ਼ਤ ਹੁਣ ਸਾਡਾ ਨਾ ਨਰਮ ਹੋ ਗਿਆ ਅਤੇ ਮੈਂ ਇਕੱਲਾ ਪਿਆਜ਼ ਪਾ ਕੇ ਨਾ ਪਾਣੀ ਪਾ ਕੇ ਥੋੜ੍ਹਾ ਜਿਹਾ ਅਤੇ ਇਹ ਮੈਂ ਰੱਖਿਆ ਗਰਮ ਇਸ 'ਚ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਿਆ ਸੀ ਜਿਹੜੀ ਨਾ ਮਸਾਲਿਆਂ ਦਾ ਮਤਲਬ ਇਹ ਹੁੰਦਾ ਕਿ ਅਸੀਂ ਤੁਸੀਂ ਗੋਸ਼ਤ ਬਣਾ ਰਹੇ ਨਾ ਜਾਂ ਵੱਡਾ ਜਾਂ ਛੋਟਾ ਜਾਂ ਮੁਰਗੇ ਦਾ ਕੁਛ ਗਰਮ ਮਸਾਲੇ ਦੀ ਬੜੀ ਅਹਿਮੀਅਤ ਹੁੰਦੀ ਆ ਉਹਦੇ 'ਚ ਨਾ ਤੁਹਾਨੂੰ ਕੱਚੇ ਗੋਸ਼ਤ ਦੀ ਜਾਂ ਗੋਸ਼ਤ ਦੀ ਸਮੈਲ ਨਹੀਂ ਆਏਗੀ ਉਹਦਾ ਇਹ ਫਾਇਦਾ ਹੁੰਦਾ ਸਾਡਾ ਪਿਆਜ਼ ਨਰਮ ਹੋ ਗਿਆ ਆਹ ਗੋਸ਼ਤ ਹੈ ਮਾਸ਼ਾਅੱਲਾ ਕੱਟੇ ਦਾ ਮਾਸ਼ਾਅੱਲਾ ਲੱਗਦਾ ਇਹ ਕੱਚਣ ਦਾ ਦੀ ਵਾੜਵਾ ਬਿਸਮਿਲਲਾ ਸਾਡਾ ਗੋਸ਼ਤ ਚਲਾ ਗਿਆ ਪਾਣੀ ਥੋੜ੍ਹਾ ਲੱਗਦਾ ਮੈਨੂੰ ਪਾਣੀ ਥੋੜ੍ਹਾ ਬਹੁਤ ਪਾ ਲਈਏ ਮਿਰਚ ਦਾ ਪਾਇਆ 1.5 ਚਮਚਾ ਮੈਨੂੰ ਚੜ ਗਈ ਅੱਛਾ ਮੇਰੀ ਮਿਰਚ ਚੜ ਗਈ ਯਾਰ ਤਾਂ ਸ਼ੁਕਰ ਅੱਛਾ ਇਹ ਟਮਾਟਰ ਦੀ ਚੌਪ ਕੀਤੀ ਅੱਛਾ ਟਮਾਟਰ ਕੱਟੇ ਹੋਏ ਗਏ ਪਾ ਦੇਣੇ ਯਾਰ ਮੈਂ ਲਸਣ ਅਦਰਕ ਚੌਪ ਕੀਤਾ ਹੋਇਆ ਸੀਗਾ ਇਹ ਵਿੱਚ ਪਾ ਦੇਣਾ ਅੱਛਾ ਅਸੀਂ ਇਹ ਪਾ ਕੇ ਨਾ ਹੁਣ ਕੁੱਕਰ ਲਾ ਦੇਣਾ 15-20 ਮਿੰਟ ਵਾਸਤੇ ਲਾਉਣਾ ਹੁਣ ਲੱਗ ਗਿਆ ਕੁੱਕਰ ਲਾ ਕੇ ਨਮਾਜ਼ ਪੜ੍ਹਦੇ ਹਾਂ ਉਹ ਤੁਹਾਨੂੰ ਫੇਰ ਮਿਲ ਤੁਹਾਡਾ ਕੁੱਕਰ ਮੈਂ ਲਾ ਤਾ ਪਾਣੀ ਸਾਡਾ ਸੜ ਗਿਆ ਸੀਗਾ ਇਹ 'ਚ ਪਾਉਣਾ ਥੋੜ੍ਹਾ ਜਿਹਾ ਘਿਓ ਜਦੋਂ ਭੁੰਨਾਂਗੇ ਘਿਓ 'ਚ ਥੋੜ੍ਹਾ ਹੀ ਪਾਈਦਾ ਇਹਦਾ ਆਪਣਾ ਵੀ ਨਾ ਘਿਓ ਨਿਕਲਦਾ ਚਰਬੀ ਦਾ ਇਹਨੂੰ ਤਕਰੀਬਨ 10 ਮਿੰਟ ਤੋਂ ਵੀ ਮੇਰਾ ਘੱਟ ਲੱਗਣਾ ਸ਼ਾਇਦ ਅਸੀਂ ਨਾ ਗੋਸ਼ਤ ਭੁੰਨ ਕੇ ਨਾ ਇਹਦੇ ਵਿੱਚ ਇਹ 'ਚ ਆਲੂ ਭੁੰਨਾਂਗੇ ਆਲੂ ਦਾ ਬੜਾ ਟੇਸਟ ਬਣ ਜਾਂਦਾ ਜੇ ਗੋਸ਼ਤ ਦੇ ਵਿੱਚ ਪਾਈਏ ਨਾ ਬੜਾ ਟੇਸਟ ਬਣ ਜਾਂਦਾ ਇਸ ਤੋਂ ਬਾਅਦ ਅਸੀਂ ਰੋਟੀਆਂ ਬਣਾਉਣੀਆਂ ਵਾ ਬਣਾ ਤਾਂ ਮੈਂ ਵੀ ਲੈਣਾ ਵਾ ਲੇਕਿਨ ਦੇਖੋ ਨਾ ਗੋਲ ਨਹੀਂ ਬਣਦੀਆਂ ਪੂਰੀਆਂ ਇਸ ਕਰਕੇ ਇਹ ਕੰਮ ਘਰਦਿਆਂ ਨੇ ਸਪੋਰਟ ਕੀਤਾ ਆਪਾਂ ਤਾਂ ਹੁਣ ਤੁਹਾਨੂੰ ਨਾ ਇਹ ਰੋਟੀ ਖਾਣ ਦਾ ਜੇ ਬਣ ਜਾਏਗਾ ਨਾ ਫਿਰ ਤੁਹਾਨੂੰ ਰੋਟੀ ਖਾਂਦੇ ਤੁਹਾਨੂੰ ਮਿਲਦਾਂਗੇ ਉੱਥੇ ਉੱਥੇ ਤੁਹਾਡਾ ਹੈਲੋ ਹਾਇਲ ਕਰਾਂਗੇ ਆਪਾਂ ਹਾਂਡੀ ਰੋਟੀ ਤਿਆਰ ਹੋ ਗਈ ਹੈ ਮਹਿਮਾਨ ਵੀ ਮਾਸ਼ਾਅੱਲਾ ਬੈਠੇ ਆ ਅਤੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਕਰਾ ਦੇਵਾਂ ਇਹ ਵੱਡਾ ਗੋਸ਼ਤ ਕੱਟੇ ਦਾ ਜਿਹਨੂੰ ਬੜੇ ਸ਼ੌਕ ਨਾਲ ਖਾਂਦੇ ਆ ਇਹ ਆਲੂ ਪਾਲਕ ਜਿਹਨੂੰ ਕਹਿੰਦੇ ਸੀ ਘਰਦੇ ਵੀ ਇਹਨੂੰ ਗੋਸ਼ਤ ਪਾ ਕੇ ਦੱਸਣਾ ਇਹ 'ਚ ਇਹ ਸਲਾਦ ਬਣਾ ਲਈ ਹੈ ਇਹ ਭੱਲੇ ਸਾਡੇ ਇੱਥੇ ਬੜੇ ਮਸ਼ਹੂਰ ਆ ਇਹਦੇ ਖਾ ਕੇ ਆਪਣੀ ਝੱਸ ਹੁੰਦੀ ਹੈ ਅਤੇ ਹੁਣ ਰੋਟੀ ਖਾਣ ਤੋਂ ਬਾਅਦ ਨਾ ਤੁਹਾਨੂੰ ਦੁਬਾਰਾ ਮਿਲਦੇ ਹਾਂ ਅੱਛਾ ਜੀ ਨਾਲ ਹੀ ਨਾ ਖਾਣਾ ਖਾਧਾ ਰੱਖਦਾ ਸੀ ਖਾਣਾ ਖਾ ਕੇ ਮੈਂ ਫਿਰ ਨਾ ਆਪਣੇ ਸਾਰੇ ਜਿਹੜੇ ਭਾਂਜੇ ਮੇਰੇ ਸਿਸਟਰਾਂ ਦੇ ਬੇਟੇ ਆ ਉਹ ਮੈਂ ਇਕੱਠੇ ਕਰ ਲਏ ਮੈਂ ਥੋੜ੍ਹਾ ਜਿਹਾ ਨਾ ਮਜ਼ਾਕ ਦਾ ਪ੍ਰੋਗਰਾਮ ਕਰ ਲਈਏ
ਇਹ ਦੋਨੇ ਭਾਈ ਆ ਛੋਟੀ ਸਿਸਟਰ ਦੇ ਬੇਟੇ ਆ ਅਲੀ ਭਾਈ ਸੁਭਾਨ ਭਾਈ ਇਹ ਨਮਾਨ ਜੀ ਦਾ ਮੈਂ ਤੁਹਾਨੂੰ ਇੰਟਰਵਿਊ ਦਿਖਾਇਆ ਜ਼ਿਕਰ ਕੀਤਾ ਸੀਗਾ ਇਹਦੀ ਮੇਰੇ ਵੱਡੇ ਬਹਿਨੋਈ ਦਾ ਬੇਟੇ ਆ ਮੁਹੰਮਦ ਨਮਾਨ ਇਹ ਆਸਮ ਇਹ ਅਹਿਮਦ ਮੇਰਾ ਬੇਟਾ ਇਹ ਜਿਹੜਾ ਤੁਹਾਨੂੰ ਦਿਖਾਇਆ ਸੀ ਕਿ ਮੈਂ ਬਲੋਗ ਦੇ ਵਿੱਚ ਮੇਰਾ ਉਸਤਾਦ ਅਤੇ ਮੇਰਾ ਭਾਂਜ ਆ ਫੈਜ਼ਾਨ ਅਲੀ ਅਸੀਂ ਹੁਣ ਥੋੜ੍ਹਾ ਜਿਹਾ ਸ਼ੁਕਰ ਮੇਲਾ ਕਰ ਲਈਏ ਨਾਲੇ ਬਲੋਗ ਦਾ ਮੈਂ ਐਂਡ ਕਰ ਦਈਏ ਜ਼ਰਾ ਅਤੇ ਇਹਨਾਂ ਥੋੜ੍ਹੀ ਜਿਹੀ ਨਾ ਜੁਗਤਾਂ ਸੁਣ ਲਈਏ ਨਾਲੇ ਜਿਹੜਾ ਅਸੀਂ ਇਸ ਪ੍ਰੋਗਰਾਮ ਵਾਲਾ ਹਿੱਸਾ ਬਣਿਆ ਹਾਂਜੀ ਬਿਸਮਿਲ੍ਲਾ ਕਿੱਦਾਂ ਪੜ੍ਹੀ ਹੈ ਜੀ ਅਸਮ ਕਰ ਦੇਵੇ ਨਹੀਂ ਤੂੰ ਕਰ ਪਹਿਲੇ ਨਮਾਨ ਤੂੰ ਕਰ ਨਮਾਨ ਤੋਂ ਕਰਦੇ ਜੀ ਨਮਾਨ ਜਹਾਜ਼ 'ਚ ਬੈਠਾ ਅਤੇ ਨਰਸ ਨੂੰ 5 ਮਿੰਟ ਬਾਅਦ ਪੁੱਛੀ ਜਾਵੇ ਕਹਿੰਦਾ ਸਮੁੰਦਰ ਆ ਗਿਆ ਕਹਿੰਦੇ ਨਹੀਂ ਸਰ 10 ਮਿੰਟ ਲੱਗੇ ਫਿਰ ਪੁੱਛੇ ਕਹਿੰਦਾ ਸਮੁੰਦਰ ਆ ਗਿਆ ਕਹਿੰਦੇ ਨਹੀਂ ਸਰ 15 ਮਿੰਟ ਲੱਗੇ ਫਿਰ ਪੁੱਛੇ ਕਹਿੰਦੇ ਸਮੁੰਦਰ ਆ ਗਿਆ ਕਹਿੰਦੇ ਸਰ ਤੁਹਾਨੂੰ ਮਸਲਾ ਕੀ ਆ ਕਹਿੰਦਾ ਕੁਛ ਨਹੀਂ ਮੇਰੀ ਅੰਮੀ ਨੇ ਸਦਕੇ ਤੱਕ ਗੋਲ ਦਿੱਤਾ ਸੀ ਉਹ ਵਾਰ ਕੇ ਸੁੱਟਣਾ ਇੱਕ ਬੰਦਾ ਪੁੱਛਿਆ ਜਾਵੇ ਕਿ ਜਹਾਜ਼ ਵਿੱਚ ਕਿਹੜੀ ਨਰਸ ਹੁੰਦੀ ਹੈ ਤੇ ਇਹਦੇ ਕੋਲ ਪੁੱਛਿਆ ਜਾਵੇ ਨਾ10 ਮਿੰਟ ਬਾਅਦ ਪੁੱਛਦਾ ਕਹਿੰਦਾ ਸਰ ਜਹਾਜ਼ ਕਿੰਨੀ ਫੀਟ ਬੁਲੰਦੀ ਕਹਿੰਦਾ ਸਰ 40,000 ਫੀਟ ਬੁਲੰਦ ਕਹਿੰਦਾ ਇਸ ਤੋਂ ਉੱਪਰ ਗਏ ਕਹਿੰਦਾ ਕੁਛ ਨੀ ਕਹਿੰਦਾ ਥੋੜ੍ਹਾ ਹੋਰ ਉੱਪਰ ਲੈ ਲਓ ਮੇਰੇ ਦਾਦਾ ਬਪੋ ਤੇ ਮੈਂ ਮਿਲਣਾ ਹਲੋ ਉੱਚੀ ਬੋਲਣਾ ਥੋੜ੍ਹਾ ਜਿਹਾ ਹੋਰ ਕੋਈ ਇੰਝ ਗੱਲ ਨਾਮ ਭੁੱਲ ਜਾਂਦਾ ਉੱਥੇ ਜਾ ਕੇ 100 ਰੁਪਏ ਲਈ ਮਾਫ਼ੀ ਦੇ ਦੋ ਭਾਈ ਸੁਪਰਮੈਨ ਹੁੰਦਾ ਵਾ ਅੱਛਾ ਆਵਾਜ਼ ਏਡੀ ਉੱਚੀ ਉੱਡ ਜਾਂਦਾ ਉਹ ਤੂੰ ਫਰਿਸ਼ਤੇ ਕੈਚ ਕਰ ਲੈਂਦੇ ਆਈਆ ਬਈ ਏਡਾ ਉੱਚਾ ਚੱਲ ਜਾਂਦਾ ਡੈਰੀ ਦੇ ਪ੍ਰੋਗਰਾਮ ਸਾਰੇ ਪਾੜ ਕੇ ਖਿੱਚ ਲਾਇਆ ਜਲੇਬੀਆਂ ਲੈਣ ਭੇਜਦੀ ਉੱਥੇ ਜਾ ਕੇ ਨਾਮ ਭੁੱਲ ਜਾਂਦਾ ਕਹਿੰਦਾ ਕੁੰਡਲ ਵਾਲੇ ਬਾਲ ਦੇ ਦੋ ਉੱਚੀ ਉੱਚੀ ਬੋਲਣਾ ਉੱਚੀ ਚੱਲ ਭੁੱਲ ਗਿਆ ਚੱਲ ਤੇਰੇ ਜੇ ਜੋ ਕੀ ਹੈ ਜਹਾਜ਼ ਚ ਬੈਠਾ ਵਾ ਬੈਠੇ ਨਾਲ ਦੇਖੀ ਜਾਵੇ ਬੱਚੇ ਵੱਲ ਵੇਖੀ ਜਾਵੇ ਉਹ ਬੱਚੇ ਦਾ ਦਿਲ ਖਰਾਬ ਹੋਇਆ ਉਹਨੇ ਕਰਤੀ ਉਲਟੀ ਸਾਰੇ ਲੱਗੇ ਕਿ ਬੱਚੇ ਤਬੀਅਤ ਕਿਸ ਤਰ੍ਹਾਂ ਵਾ ਸਾਫ਼ ਕਰਦੀ ਹੈ ਏਦਾਂ ਦਾ ਕਰੀਏ ਕੱਲਾ ਵਾਹ ਪਿੱਛੋਂ ਦੌੜ ਕੇ ਆਉਂਦਾ ਕਹਿੰਦਾ ਪਰੇ ਪਰੇ ਹੋਏ ਆਲੂ ਮੇਰੇ ਚੋ ਦੇ ਮੁਤਾਬਕ ਜੁਗਤ ਮਾਰ ਰਿਹਾ ਗੰਦਾ ਕਰਦਾ ਗੱਡਾ ਜੀ ਚਾਲ ਮਾਰ ਕਹਿੰਦਾ ਸਾਰੀ ਕੋਕ ਮੇਰੀ ਛੋਟਾ ਭਰਾ ਹੁੰਦਾ ਵਾ ਆਪਣੇ ਦਾਦੇ ਨੂੰ ਛੱਤ ਧੱਕਾ ਦੇ ਦਿੰਦਾ ਪੁੱਛਦੇ ਕੀ ਕਹਿੰਦਾ ਵਿਊ ਨਾ ਪੀਆ ਤਾਂ ਫਿਰ ਗਿਆ ਜੀ ਦਾਦੇ ਮਾਰਦਾ ਮੰਗਦਾ ਕੀ ਮੰਗਣ ਦਾ ਕੀ ਗੱਲ ਦੱਸੀ ਤੂੰ ਏਦਾਂ ਹੁੰਦਾ ਇੰਨਾ ਘਰ ਮੰਗਤਾ ਨਾ ਗੋਡੇ ਥੁੱਕ ਸੁੱਟਿਆ
ਇਹਦੇ ਘਰ ਵੀ ਮੰਗਦਾ ਹੁੰਦਾ ਵਾ ਕਹਿੰਦਾ ਅੱਲਾ ਵਾਸਤੇ ਕੁਛ ਦੇ ਦੋ ਉਹਨੂੰ ਛੱਤ ਧੱਕਾ ਦੇ ਦਿੰਦਾ ਨਵੀਂ ਇਹ ਗੱਲ ਜਾਂਦੀ ਆ ਆਹਨਾ ਆਪਣੇ ਪਪਾ ਦੇ ਨਾਲ ਨਾ ਦਰਿਆ ਦੇ ਕੋਲ ਜਾਣ ਦਿਆ ਹੁੰਦਾ ਇਹਦੀ ਟਾਫੀ ਡੇਗ ਜਾਂਦੀ ਇਹਦੇ ਪਪਾ ਚੱਕਣ ਲੱਗਦਾ ਤੇ ਪਪਾ ਕਹਿੰਦੇ ਥੱਲੇ ਜਿਹੜੀ ਚੀਜ਼ ਡੇਗਦੀ ਹੁੰਦੀ ਨਾ ਚੱਕੀ ਨਹੀਂ ਹੁੰਦੀ ਮੇਰੇ ਪਪਾ ਨੂੰ ਦਿਆ ਕੇ ਧੱਕਾ ਦੇ ਕੇ ਕਹਿੰਦਾ ਵਾ ਇਹਦੇ ਪਪਾ ਕਹਿੰਦੇ ਆ ਯਾਰ ਮੈਨੂੰ ਚੱਕ ਕਹਿੰਦਾ ਪਪਾ ਜੀ ਤੁਸੀਂ ਆਪ ਹੀ ਕਹਿ ਕੇ ਜਿਹੜੀ ਘਰੀ ਇਹ ਫਿੱਕੀ ਚੁੱਕਦਾ ਅੱਛਾ ਨਾਜ਼ਰੀਨ ਸਾਡਾ ਛੋਟਾ ਜਿਹਾ ਪ੍ਰੋਗਰਾਮ ਸੀਗਾ ਮੇਰਾ ਖਿਆਲ ਇੰਜੋਏ ਕੀਤਾ ਹੋਏਗਾ ਤੇ ਮੈਂ ਤੇ ਯਾਨੀ ਜਾਤੀ ਤੌਰ ਤੇ ਬੜਾ ਇੰਜੋਏ ਕੀਤਾ ਮੈਂ ਅੱਜ ਮਹਿਮਾਨ ਘਰ ਆਏ ਇਕੱਠੇ ਕਰੀ ਉਹਨਾਂ ਨੂੰ ਤੇ ਖਾਣਾ ਖੁਣਾ ਖਾਣ ਤੋਂ ਬਾਅਦ ਸ਼ੁਕਰ ਮੇਰਾ ਕੀਤਾ ਵਾ ਮੀਤ ਤਾਂ ਬੜੀ ਤੁਹਾਨੂੰ ਪ੍ਰੋਗਰਾਮ ਤੋਂ ਪਸੰਦ ਆਇਆ ਮੇਰਾ ਵਲੋਗ ਤੇ ਜਾਣ ਤੋਂ ਪਹਿਲਾਂ ਮੇਰੀ ਇਹੀ ਗੱਲ ਹੁੰਦੀ ਆ ਕਿ ਮੇਰੇ ਪ੍ਰੋਗਰਾਮ ਨੂੰ ਤੁਸੀਂ ਨਾ ਸਬਸਕ੍ਰਾਈਬ ਕਰਨਾ ਵਾ ਇਹਨੂੰ ਲਾਈਕ ਕਰਨਾ ਲਾਈਕ ਕਰਨਾ ਨੂੰ ਕਿਉਂਕਿ ਇਹ ਮਗਲਾਂ ਤਾਂ ਕਿਲਾ ਮੇਰਾ ਚੈਨਲ ਨਵਾਂ ਨਵਾਂ ਵਾ ਜਿਹਨਾਂ ਦਾ ਚੈਨਲ ਚੱਲ ਚੁੱਕਿਆ ਵਾ ਜਿਹਨਾਂ ਦਾ ਚੈਨਲ ਬਹੁਤ ਕਰ ਚੁੱਕਿਆ ਵਾ ਉਹ ਤਾਂ ਗੱਲਾਂ ਨਹੀਂ ਕਰਦੇ ਹੈਗੇ ਮੇਰਾ ਚੈਨਲ ਨਵਾਂ ਮੈਂ ਇਸੇ ਗੱਲਾਂ ਕਰਦਾ ਹੁਣ ਜਾਣ ਲੱਗੇ ਸਾਡੀ ਹੁਣ ਗੱਲ ਸੁਣ ਲਈ ਜਰਾ ਇੱਥੇ ਗੌਰ ਕਰਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਮੇਰੇ ਚੈਨਲ ਨੂੰ ਸ਼ੇਅਰ ਮੇਰੇ ਚੈਨਲ ਨੂੰ ਲਾਈਕ ਓਕੇ ਅੱਲਾ ਹਾਫਿਜ਼ ਅੱਲਾ